ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਫੌਜੀ ਬਾਬਾ ਚੈਨਲ 'ਚ। ਅਸੀਂ ਦਿਖਾਉਂਦੇ ਰਹਿੰਦੇ ਤੁਹਾਨੂੰ ਨਵੀਂ ਨਵੀਂ ਜਾਣਕਾਰੀ ਆਪਦੇ ਵੀਡੀਓਜ਼ ਦੇ ਥਰੂ। ਅੱਜ ਤੁਹਾਨੂੰ ਲੈ ਕੇ ਆਇਆ ਅਸੀਂ ਆਪਣੇ ਪੰਜਾਬ ਦੇ ਫੇਮਸ ਸ਼ਹਿਰ ਬਠਿੰਡਾ। ਬਠਿੰਡਾ ਜਿਵੇਂ ਕਿ ਤੁਸੀਂ ਸੁਣਿਆ ਹੋਗਾ, ਬਠਿੰਡਾ ਝੀਲਾਂ ਦਾ ਸ਼ਹਿਰ ਹੈ, ਬਹੁਤ ਹੀ ਖੂਬਸੂਰਤ ਸ਼ਹਿਰ। ਪਿਛਲੀਆਂ ਸਰਕਾਰਾਂ ਨੇ ਇਸ ਨੂੰ ਬਣਾਇਆ ਹੈ ਅਤੇ ਬਠਿੰਡਾ ਹੁਣ ਬਦਲ ਰਿਹਾ ਹੈ, ਏਅਰਪੋਰਟ ਵੀ ਬਣ ਗਿਆ, ਇੱਥੋਂ ਫਲਾਈਟਸ ਵੀ ਚੱਲ ਰਹੀਆਂ ਨੇ ਅਤੇ ਟ੍ਰੇਨਸ ਵੀ ਕਾਫੀ ਨੇ। ਅਤੇ ਅੱਜ ਪਰ ਜਿਹੜਾ ਸਾਡਾ ਟੌਪਿਕ ਹੈ ਬਠਿੰਡਾ ਦਾ ਤੁਹਾਨੂੰ ਦਿਖਾਉਣਾ, ਉਹ ਹੈ ਇੱਥੇ ਦੀਆਂ ਝੀਲਾਂ ਬਾਰੇ ਜਾਣਕਾਰੀ ਦੇਣੀ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਵੀ ਇੱਥੇ ਬਹੁਤ ਸਾਰੀਆਂ ਝੀਲਾਂ ਨੇ। ਅੱਜ ਅਸੀਂ ਤੁਹਾਨੂੰ ਇੱਕ ਝੀਲ 'ਤੇ ਲੈ ਕੇ ਚੱਲਦੇ ਹਾਂ, ਬਹੁਤ ਵਧੀਆ ਇਨਫਰਾਸਟ੍ਰਕਚਰ ਇੱਥੇ ਬਣਿਆ ਸੀ। ਝੀਲਾਂ ਬੇਸਿਕਲੀ ਇਹ ਥਰਮਲ ਪਲਾਂਟ ਵਾਲੇ ਦਿਖਾਏ ਗਏ ਸੀ। ਮੈਂ ਹੁਣ ਤੁਹਾਡੇ ਪਿੱਛੇ ਜੋ ਵੀਡੀਓ ਚੱਲ ਰਹੀ ਹੈ, ਇਹ ਬਠਿੰਡੇ ਦੇ ਥਰਮਲ ਪਲਾਂਟ ਦੀ ਹੈ ਜੋ ਕਿ ਹੁਣ ਬੰਦ ਹੋ ਚੁੱਕਿਆ। ਇਸ ਥਰਮਲ ਪਲਾਂਟ ਨੂੰ ਪਿੱਛੇ ਜੇ ਬੰਦ ਕਰ ਦਿੱਤਾ ਗਿਆ ਕਿ ਆਊਟਡੇਟਡ ਟੈਕਨੋਲੋਜੀ ਕਹਿ ਕੇ, ਪਰ ਇਸ ਪਲਾਂਟ ਦਾ ਬੜਾ ਵੱਡਾ ਯੋਗਦਾਨ ਹੈ। ਜਦੋਂ ਪੰਜਾਬ ਵਿੱਚ ਬਿਜਲੀ ਦੀ ਬਹੁਤ ਕਮੀ ਸੀ ਅਤੇ ਪਹਿਲਾ ਥਰਮਲ ਇਹ ਲੱਗਿਆ ਅਤੇ ਇਸਨੇ ਬਿਜਲੀ ਲੋਕਾਂ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਕੰਮ ਕੀਤਾ। ਹੁਣ ਇਸ ਨੂੰ ਪਤਾ ਨਹੀਂ ਫਰਦਰ ਕੀ ਫਿਊਚਰ ਹੈ, ਪਰ ਐਜ਼ ਏ ਮੋਨੂਮੈਂਟ ਸਾਨੂੰ ਸੰਭਾਲ ਕੇ ਰੱਖਣਾ ਚਾਹੀਦਾ, ਇੱਕ ਯਾਦਗਾਰ ਇਹਦੇ ਦੌਰਾਨ ਇੱਕ ਪਾਰਕ ਵਗੈਰਾ ਕੋਈ ਬਣ ਸਕਦਾ ਹੈ। ਅਸੀਂ ਅੱਜ ਦਿਖਾਉਂਦੇ ਹਾਂ ਵੀ ਇੱਥੇ ਕਿੰਨਾ ਸੋਹਣਾ ਇਨਫਰਾਸਟ੍ਰਕਚਰ ਬਣਿਆ ਸੀ, ਤੁਸੀਂ ਦੇਖਦੇ ਰਹੋ ਸਾਡੀ ਵੀਡੀਓ ਅਤੇ ਨਾਲ ਨਾਲ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਇੱਥੇ ਬਣਿਆ ਜੋ ਪਾਰਕ ਹੈ। ਮੇਰੇ ਪਿੱਛੇ ਜੋ ਤੁਹਾਨੂੰ ਥਰਮਲ ਦੇ ਟਾਵਰ ਨਜ਼ਰ ਆ ਰਹੇ ਨੇ, ਸ਼ਾਇਦ ਕੁਝ ਦਿਨਾਂ ਬਾਅਦ ਇਹ ਨਜ਼ਰ ਨਾ ਆਉਣ। ਇਸ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਇਹ ਟਾਵਰ ਦਿਖਾਈਏ ਕਿ ਥਰਮਲ ਪਲਾਂਟ ਤਾਂ ਬੰਦ ਹੋ ਗਿਆ, ਪਲਾਂਟ ਵੀ ਤੋੜਤਾ ਅਤੇ ਇਹਨਾਂ ਦੇ ਚੱਲਣ ਦੀ ਕੋਈ ਉਮੀਦ ਨਹੀਂ। ਅਤੇ ਇਹ ਜੋ ਮੋਨੂਮੈਂਟ ਬਠਿੰਡੇ ਦੀ ਪਛਾਣ ਸੀ, ਹੋ ਸਕਦਾ ਥੋੜ੍ਹੇ ਦਿਨਾਂ ਦਾ, ਥੋੜ੍ਹੇ ਮਹੀਨਿਆਂ ਦਾ ਮਹਿਮਾਨ ਹੋਵੇ। ਹਾਲਾਂਕਿ ਬਹੁਤ ਵਧੀਆ ਵਰਤੋਂ ਇਹਦੀ ਕੀਤੀ ਜਾ ਸਕਦੀ ਹੈ, ਕੋਈ ਹੈਲੀਪੈਡ ਬਣਾਏ ਜਾ ਸਕਦੇ ਨੇ, ਕੋਈ ਪਰਿਵਾਲਵਿੰਗ ਰੈਸਟੋਰੈਂਟ ਬਣਾਏ ਜਾ ਸਕਦੇ ਨੇ, ਕੋਈ ਵਿਊ ਪੁਆਇੰਟ ਬਣਾਏ ਜਾ ਸਕਦੇ ਨੇ, ਕੁਛ ਨਾ ਕੁਛ ਬਣਾਇਆ ਜਾ ਸਕਦਾ, ਇਸ ਮੋਨੂਮੈਂਟ ਨੂੰ ਪ੍ਰਜ਼ਰਵ ਕੀਤਾ ਜਾ ਸਕਦਾ, ਇੱਕ ਮੋਨੂਮੈਂਟ ਬਣਾਇਆ ਜਾ ਸਕਦਾ ਜਿਸ ਨੂੰ ਕਿ ਅਸੀਂ ਮਲਬੇ ਦੇ ਢੇਰ 'ਚ ਤਬਦੀਲ ਕਰਨ ਨੂੰ ਤਿਆਰ ਹਾਂ। ਅਤੇ ਹਜ਼ਾਰਾਂ ਰੁਪਈਆ ਇਹਦੇ ਬਰਬਾਦ ਹੋਏਗਾ ਇਸਨੂੰ ਢਾਉਣ 'ਚ, ਅਤੇ ਜੇ ਖੜ੍ਹੇ ਰਹਿਣ 'ਚ ਇੱਕ ਆਈਕੋਨ ਬਣਾ ਕੇ, ਇਹਦੇ ਆਲੇ ਦੁਆਲੇ ਪਾਰਕ ਬਣਾ ਕੇ, ਕਦੋਂ ਤੋਂ ਇਹਦੀ ਹਿਸਟਰੀ ਹੈ ਅਤੇ ਕਦੋਂ ਕੀ ਇੱਥੇ ਸੀ, ਥੋੜ੍ਹਾ ਜਿਹਾ ਜਿਸ ਤਰ੍ਹਾਂ ਕਿ ਕਈ ਸ਼ਹਿਰਾਂ 'ਚ ਬਣਿਆ, ਸਿਆਟਲ 'ਚ ਮੈਂ ਦੇਖਿਆ ਵੀ ਇੱਕ ਗੈਸ ਪਾਰਕ ਬਣਿਆ, ਪੁਰਾਣੇ ਗੈਸ ਸਟੇਸ਼ਨ ਨੂੰ ਉਹਨਾਂ ਨੇ ਪਾਰਕ ਬਣਾ ਕੇ ਬੜੀ ਸੋਹਣੀ ਲੁੱਕ ਦਿੱਤੀ ਹੈ ਅਤੇ ਲੋਕ ਆਉਂਦੇ ਨੇ। ਇਸੇ ਤਰ੍ਹਾਂ ਬਠਿੰਡੇ 'ਚ ਵੀ ਬਣਾਇਆ ਜਾ ਸਕਦਾ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਵਧੀਆ ਲੋਕੇਸ਼ਨ ਹੈ, ਆਲੇ ਦੁਆਲੇ ਦੇ ਲੇਕਸ ਨੇ, ਵਧੀਆ ਸੋਹਣਾ ਪਾਣੀ ਹੈ। ਹਾਲਾਂਕਿ
ਡਿਵੈਲਪ ਤਾਂ ਕੀਤਾ ਸੀ ਪਰ ਪਬਲਿਕ ਦੀ ਉਦਾਸੀਨਤਾ ਔਰ ਦੂਜਾ ਸਰਕਾਰੀ ਸੈਕਟਰ ਹੋਣ ਕਰਕੇ ਕੋਈ ਬਾਹਲੀ ਇੱਥੇ ਪ੍ਰੋਗਰੈਸ ਨਹੀਂ ਹੋਈ। ਪਰ ਇਹ ਇੱਕ ਬਹੁਤ ਸੋਹਣਾ ਰਿਜ਼ੋਰਟ ਹੈ ਜੋ ਬਠਿੰਡੇ ਨੂੰ ਇੱਕ ਮੈਂ ਕਹਿੰਦਾ ਫੇਫੜਿਆਂ ਦੀ ਤਰ੍ਹਾਂ ਕੰਮ ਕਰੇਗਾ। ਪਾਣੀ ਦੀ ਲੇਕ ਹੈ, ਇੱਕ ਟੂਰਿਜ਼ਮ ਦਾ ਸਪੋਟ ਇਸ ਜਗ੍ਹਾ 'ਚ ਬਣ ਸਕਦਾ। ਬਠਿੰਡੇ ਦੀ ਇੱਕ ਮੇਨ ਅਟਰੈਕਸ਼ਨ ਹੈ ਜਿਸ ਨੂੰ ਪ੍ਰਜ਼ਰਵ ਕੀਤਾ ਜਾਣਾ ਚਾਹੀਦਾ, ਨਾ ਕਿ ਇਸ ਨੂੰ ਬਰਬਾਦ ਹੋਣ ਦਿੱਤਾ ਜਾਣਾ ਚਾਹੀਦਾ। ਥਰਮਲ ਚਲੋ ਬੰਦ ਕਰਤਾ ਸਰਕਾਰ ਨੇ, ਆਹ ਦੇਖ ਲਓ ਇੱਕ ਵਧੀਆ ਕਿਸ਼ਤੀ ਸੀ, ਇਹ ਵੀ ਹੁਣ ਲੱਗਦਾ ਕਬਾੜੀ ਬਣ ਗਈ। ਜਿੱਦਾਂ ਯਾਨੀ ਬਾਦਲ ਵਾਲੀਆਂ ਪਾਣੀ ਵਾਲੀਆਂ ਬੱਸਾਂ ਦਾ ਹਾਲ ਹੋਇਆ, ਹੋ ਸਕਦਾ ਇਹ ਪਾਣੀ ਵਾਲੀ ਕਿਸ਼ਤੀ ਇਹਦਾ ਵੀ ਹਾਲ ਹੋ ਗਿਆ। ਕਿਸੇ ਟਾਈਮ ਚੱਲਦੀ ਹੋਣੀ, ਬੜੀ ਵਧੀਆ ਜੁਗਾੜ ਜਿਹਾ ਲੱਗਦਾ ਸੀ, ਸੋਹਣੀ ਹੈ, ਹਜੇ ਵੀ ਰਿਸਟੋਰ ਕੀਤੀ ਜਾ ਸਕਦੀ ਹੈ ਜੇ ਕਿਸੇ ਪ੍ਰਾਈਵੇਟ ਹੱਥਾਂ 'ਚ ਹੋਵੇ ਤੇ ਸ਼ਾਇਦ ਪਾਣੀ 'ਤੇ ਤੈਰਦੀ ਨਜ਼ਰ ਆਵੇ। ਪਰ ਇੱਥੇ ਕਿਉਂਕਿ ਇਹ ਫਾਈਬਰ ਗਲਾਸ ਦੀ ਬਣੀ ਹੈ, ਇਹਨੂੰ ਕੋਈ ਰਸਟ ਨਹੀਂ ਲੱਗਣੀ, ਬਾਡੀ ਇਹਦੀ ਬਿਲਕੁਲ ਠੀਕ ਹੈ। ਪਰ ਉਦਾਸੀਨਤਾ ਇਹ ਹੈ ਵੀ ਅਸੀਂ ਇਹਨੂੰ ਕਬਾੜ ਬਣਾਉਣ 'ਤੇ ਤੁਲਿਆ, ਇਸੇ ਤਰ੍ਹਾਂ ਹੀ ਬਾਕੀ ਜਿਹੜੀਆਂ ਚੀਜ਼ਾਂ ਨੇ ਆ ਰੋਪਵੇ ਉੱਪਰ ਦੇਖ ਲਓ ਤੁਸੀਂ, ਇਹ ਵੀ ਬਿਲਕੁਲ ਡੈਡ ਹੋ ਚੁੱਕਿਆ। ਹਾਂ, ਬੱਚਿਆਂ ਵਾਸਤੇ ਰੋਪਵੇ ਬਣਿਆ ਸੀ ਉੱਪਰ ਜੋ ਸੀ, ਅੱਗੇ ਤੱਕ ਜਿਪ ਲਾਈਨ ਜੀ ਬਣੀ ਹੈ। ਪ੍ਰਾਈਵੇਟ ਸੈਕਟਰ 'ਚ ਲੱਖਾਂ ਲੋਕ ਇਹਨਾਂ ਚੀਜ਼ਾਂ ਤੋਂ ਪੈਸੇ ਕਮਾ ਰਹੇ ਨੇ। ਟੂਰਿਸਟ ਸਟੇਸ਼ਨਾਂ 'ਤੇ ਜਾ ਕੇ ਆਪਾਂ 100-100 ਰੁਪਏ ਟਿਕਟ ਲਾਉਂਦੇ ਹਾਂ, ਪਰ ਇੱਥੇ ਬਿਲਕੁਲ ਇਸਨੂੰ ਇਗਨੋਰ ਕੀਤਾ। ਸਾਫ ਸਫਾਈ ਦੇਖੋ, ਜੇ ਆਹ ਫੁੱਲ ਬੂਟੇ ਹੀ ਦੇਖੀਏ ਆਪਾਂ ਇੱਥੇ, ਬਿਲਕੁਲ ਆਹ ਵੀ ਦੇਖ ਲਓ ਜੰਗਲ ਹੀ ਹੋਇਆ ਪਿਆ, ਕੋਈ ਸਾਫ਼ ਸਫਾਈ ਨਹੀਂ, ਅੱਕ ਖੜ੍ਹੇ ਨੇ ਨਹਿਰ ਦੇ ਨਾਲ ਕਿਨਾਰੇ। ਇਹੀ ਜਿਹੀ ਗੰਦਗੀ 'ਚ ਅਸੀਂ ਕਿਵੇਂ ਸੋਚ ਸਕਦੇ ਹਾਂ ਵੀ ਇਹ ਚੀਜ਼ਾਂ ਡਿਵੈਲਪ ਹੋਣਗੀਆਂ। ਆਹ ਸਾਰੀਆਂ ਬੋਟ ਜੋ ਕਿਸੇ ਟਾਈਮ ਇੱਥੇ ਚੱਲਦੀਆਂ ਹੋਣਗੀਆਂ, ਆ ਜੋ ਦਿਖਾ ਦਿੰਦੇ ਹਾਂ ਥੋੜ੍ਹਾ ਨਜ਼ਰ ਮਾਰ ਕੇ ਹੋਰ, ਕਿੰਨਾ ਸੋਹਣਾ ਇਨਫਰਾਸਟ੍ਰਕਚਰ ਬਣਿਆ ਹੋਇਆ। ਅੱਜ ਇੱਥੇ ਕਬਾੜ ਬਣਿਆ ਪਿਆ ਹੈ, ਇਹ ਸਾਰਾ ਦੇਖ ਲਓ ਇਨਫਰਾਸਟ੍ਰਕਚਰ ਇੰਨਾ ਸੋਹਣਾ ਬਣਿਆ ਹੋਇਆ, ਅਲਟੀਮੇਟਲੀ ਇਹਨੂੰ ਕਬਾੜ ਬਣਾਤਾ ਗਿਆ ਕਿਉਂਕਿ ਕੋਈ ਕੇਅਰ ਹੀ ਨਹੀਂ ਹੈ। ਦਰਖਤ ਵੀ ਖੜ੍ਹੇ ਨੇ, ਪਿੱਪਲ ਉੱਗ ਰਹੇ ਨੇ, ਬੋਟਾਂ ਨੇ, ਸਾਰਾ ਕੁਛ। ਔਰ ਇਹੀ ਜੋ ਪ੍ਰਾਈਵੇਟ ਝੂਲੇ ਨੇ ਇਸ ਤਰ੍ਹਾਂ ਦੇ, ਆਹ ਚੀਜ਼ਾਂ ਲਾ ਕੇ ਦਿਵਾਲੀ ਦੁਸ਼ਹਿਰਿਆਂ ਅਤੇ ਛੋਟੇ ਸ਼ਹਿਰਾਂ ਵਿੱਚ ਪ੍ਰਾਈਵੇਟ ਸੈਕਟਰ ਵਾਲੇ ਲਾ ਕੇ ਬਿਨਾਂ ਕਿਸੇ ਸੇਫਟੀ ਤੋਂ ਹਜ਼ਾਰਾਂ ਰੁਪਈਏ ਕਮਾ ਕੇ ਲੈ ਜਾਂਦੇ ਨੇ, ਅਤੇ ਅਸੀਂ ਜਿਹੜਾ ਬਣਿਆ ਹੋਇਆ ਉਹਨੂੰ ਵੀ ਮੇਨਟੇਨ ਨਹੀਂ ਕਰ ਸਕਦੇ। ਇਸ ਕਰਕੇ ਆਪਣੇ ਬਠਿੰਡਾ ਦੇ ਸ਼ਹਿਰੀਆਂ ਨੂੰ ਉਮੀਦ ਹੈ ਵੀ ਸਾਨੂੰ ਇਸ 'ਤੇ ਮੁੱਦਾ ਚੁੱਕਿਆ ਜਾਵੇ ਅਤੇ ਇਸ ਚੀਜ਼ ਨੂੰ ਪ੍ਰਜ਼ਰਵ ਕੀਤਾ ਜਾਵੇ। ਕਿੰਨਾ ਸੋਹਣਾ ਇਨਫਰਾਸਟ੍ਰਕਚਰ ਹੈ, ਬਜਾਏ ਇਸ ਨੂੰ ਬਰਬਾਦ ਹੋਣ ਦੇ ਕੁਛ ਨਾ ਕੁਛ ਸੰਭਾਲ ਕੇ ਰੱਖਿਆ ਜਾਵੇ ਅਤੇ ਪ੍ਰੋਜੈਕਟ ਹੀ ਬਣਾ ਲਿਆ ਜਾਵੇ, ਕਿਉਂਕਿ ਇੱਥੇ ਇਹ ਥਰਮਲ ਪੰਜਾਬ ਦਾ ਪਹਿਲਾ ਥਰਮਲ ਹੈ। ਇਰਾਦੇ ਨੇਕ ਸੀ ਜਦੋਂ ਬਣਿਆ, ਪਰ ਚਲਾਉਣ ਦੇ ਇਰਾਦੇ ਨਾ ਹੋਣ ਕਰਕੇ ਕਿਉਂਕਿ ਇਹ ਚੀਜ਼ ਸਾਰੀ ਕਬਾੜ ਬਣ ਗਈ। ਕਿੰਨੇ ਕਿੰਨੇ ਹਜ਼ਾਰਾਂ ਦੀਆਂ ਇਹ ਬੋਟਸ ਨੇ, ਫਾਈਬਰ ਗਲਾਸ ਦੀਆਂ ਨੇ, ਕੁਛ ਨਹੀਂ ਹੋਇਆ। ਅੱਜ ਵੀ ਇਹਨਾਂ ਨੂੰ ਸਾਰੀਆਂ ਓਪਰੇਸ਼ਨਲ ਹੋ ਸਕਦੀਆਂ ਨੇ, ਪਰ ਅਸੀਂ ਇੱਕ ਪਾਸੇ ਇਕੱਠਾ ਕਰਕੇ ਇਹਦਾ ਕਬਾੜ ਬਹਿਦਾ ਅਤੇ ਅਲਟੀਮੇਟਲੀ ਇਹ ਚੀਜ਼ ਕਿਲੋਆਂ ਦੇ ਹਿਸਾਬ ਨਾਲ ਸਕਰੈਪ 'ਚ ਵਿਕੂਗੀ। ਇਹ ਪਿਆ ਸਾਰਾ ਕੁਛ ਇਕੱਠਾ ਕੀਤਾ, ਅਤੇ ਕਿੰਨਾ ਸੋਹਣਾ ਇਨਫਰਾਸਟ੍ਰਕਚਰ ਸੀ। ਇਹ ਦੇਖ ਲਓ ਜੀ, ਫਾਊਂਡੇਸ਼ਨ ਸਟੋਨ ਲੱਗਿਆ, ਇਨੋਗਰੇਸ਼ਨ ਹੋਈ ਸੀ 2011 ਦੇ ਵਿੱਚ। 13 ਸਾਲਾਂ 'ਚ ਅਸੀਂ ਇਸ ਪ੍ਰੋਜੈਕਟ ਨੂੰ ਖੰਡਰ 'ਚ ਤਬਦੀਲ ਕਰਤਾ। ਆਪ ਬਾਦਲ ਸਾਹਿਬ ਨੇ ਇਸ ਨੂੰ ਕੀਤਾ ਸੀ, ਅਤੇ 13 ਵੀ ਹਜੇ ਨਹੀਂ ਪੂਰੇ ਹੋਏ, ਦਸੰਬਰ 'ਚ ਹੋਣਗੇ, ਪਰ 13 ਸਾਲਾਂ 'ਚ ਅਸੀਂ ਇਸ ਇਲਾਕੇ ਨੂੰ ਬਿਲਕੁਲ ਖੰਡਰ 'ਚ ਤਬਦੀਲ ਕਰਤਾ। ਪਲਾਂਟ ਵੀ ਬੰਦ ਹੋ ਗਿਆ ਅਤੇ ਬਾਕੀ ਸਾਰਾ ਆਲੇ ਦੁਆਲੇ ਜੋ ਜੰਗਲ ਹੈ ਕੁਛ ਹੋ ਗਿਆ। ਯਾਨੀ ਅਸੀਂ ਲੱਗਦਾ ਹੀ ਨਹੀਂ ਵੀ ਕੋਈ ਇਸ ਦੀ ਲਾਈਫ 'ਤੇ ਉਸ 'ਤੇ ਲੱਗੇ ਪੈਸੇ ਤੋਂ ਕੋਈ ਫਾਇਦਾ ਉਠਾਇਆ ਜਾਂ ਇਸ ਨੂੰ ਪ੍ਰਮੋਟ ਕੀਤਾ। ਸਾਰੀਆਂ ਬੋਟਸ ਇੱਥੇ ਪਈਆਂ ਡਸਟ ਕਰ ਰਹੀਆਂ ਨੇ, ਬੁੱਢੀਆਂ ਮਾਰੀਆਂ ਪਈਆਂ ਨੇ, ਕੋਈ ਐਫਰਟ ਹੀ ਨਹੀਂ ਹੈ ਬਿਲਕੁਲ ਹੀ ਇਸ ਨੂੰ ਰਿਸਟੋਰ ਕਰਨ ਲਈ।
ਸ਼ਾਇਦ ਹੀ ਕੋਈ ਬੰਦਾ ਇੱਥੇ ਆ ਕੇ ਇਸ ਨੂੰ ਇੰਜੋਏ ਕਰਦਾ। ਅਤੇ ਦੇਖਦੇ ਰਹੋ ਸਾਡੀਆਂ ਵੀਡੀਓ ਫੌਜੀ ਬਾਬਾ 'ਤੇ, ਲਾਈਕ ਕਰੋ, ਸ਼ੇਅਰ ਕਰੋ, ਜੇ ਤੁਹਾਨੂੰ ਲੱਗੇ ਚੰਗਾ ਕੋਈ ਚੰਗਾ ਮੁੱਦਾ ਉਠਾਇਆ ਅਤੇ ਅੱਗੇ ਇਸ ਨੂੰ ਫਾਰਵਰਡ ਕਰੋ ਅਤੇ ਸ਼ੇਅਰ ਕਰੋ। ਦੇਖਦੇ ਰਹੋ ਸਾਡੀਆਂ ਵੀਡੀਓ। ਧੰਨਵਾਦ।